खैरा साहब मोरे बन गए। एक ऐसे सिस्टम दे जिदे च दरारा भी ने, तड़िया होया भी है। इट्स अ क्रम्बलिंग सिस्टम, इट इज अ क्रम्बलिंग सिस्टम। और इस सिस्टम के खिलाफ ही मैं लड़ता रहा। देखो सब तो वड्डी गल है कि ओरिजिनल एफ आई आर के खैरा साहब का ना है। ये बहुत वड्डी गल है कि एफ आई आर के बंदे का ना ही नहीं, और 9-10 साल तो तलवार उसके सिर पर लटकती है। चार सरकार ने वक् वक् तरीके बांह मरूड़ी। नंबर 2, चलान नहीं पेश होया। अज तक तुसी देख लो कि इस केस नू 2015 का केस, उस केस नू वरत्या सारे, ठीक है, 8-9 साल दे विच कोई चलान नहीं पेश होया। तीजी चीज जिहड़ी सज़ा देण लई या किसे नू दोषी ठहराउण लई बड़ी जरूरी है, वह है कोई रिकवरी नहीं हुई। तुसी कोई रिकवरी नहीं है, ठीक है कि नहीं। हुण जिमनी च ना पाता। और एक ऐसे बंदे नू लिया रहे हैं, उहदा नाम है कश्मीर सिंह बिल्ला। यह बड़ा कुख्यात ड्रग पैडलर है जिहड़ा अमृतसर की जेल दे विच कस्टडी च है। हुण उहनू लिया रहे ने दो बंदियां कोलों, कहिंदे जी उदों हैरोइन रिकवर हुई सी, और उस बंदे नू प्रोडक्शन वारंट ते लिया रहे ने भी भाई जे कुछ रिकवरी हुई सी 2015 च कर दे, फड़ लैंदे देन दे अंदर। तो 2015 तो अज जाके हो, 4 FIR हुई हैं। सुखपाल खैरे ते बिल्ले ते तां 25-30 ने। जो मैं किसी कुख्यात कहूंगा तो इसे करके कहूंगा भी वो तो पता नहीं किनिया ने एफ आई आर 23-24 परचे है, समझ मेरी गल। मैं होर गल कर रहा, मैं कहना कि चार सरकार 2015 दे विच अकाली सरकार दे विच यह गल उभर के आई बाहर कि जी काला ने काला डिटेक्ट हुई गुरदेव सिंह नाल। अच्छा हुण काला दे बेइज्जती करी जांदे, कोई एविडेंस ही नहीं, ठीक है। वह दब गई गल, वह दबी उदों खैरा साहब ना तो LOP सी ना MLA सी, ठीक है। उस तो बाद 2015 आ गई। 2015 दे विच विटनेस रिकॉल हुए, गवाह रिकॉल हुए, री एग्जामिन हुए। तुसीं देखो कि और उन्होंने फिर याद आया 2 साल बाद, उन्होंने चिट्ठी च लिख के दिता भी ये तो किंग पिन सी। भी भाई किंग पिन 2015 च थोनू याद ही नहीं, 2017 च याद आया जो सरकार का दबाव पिया है जी। उदों माइनिंग मोनिंग की गल चलती सी। मैं देखो किसी का इंडिविजुअल ना नहीं लेना चाहता, सब सियाने ने, समझो। लो जी जिदन गुरदेव सिंह सज़ा होंगी उदन इहदा नाम ऐड कर देंगे, ठीक है। सुप्रीम कोर्ट स्टे कर दिया, कदे होया नहीं अज तक भी विटनेस रिकॉल हुए होण, री एग्जामिन हुए होण, कांग्रेसी सरकार सी, ठीक है जी। ते मुख्यमंत्री साडा उह सी जिहदे तार कित्थे जुड़े हो तुहानूं पता ही है। मैं तां कहा 78 MLA सी असीं, साडा मुख्यमंत्री BJP दा सी। तीजा फिर ED चुके लै गई उसे केस च। अज गवर्नर साहब साथ दे रहे, मैं तां बड़ा शुक्रगुजार हाँ, पर की उदों चक्की नहीं सी ED ने, नहीं चक्या है जी। की कहते हैं 3.5 करोड़ रुपया जवाब दो जी, थोड़ी वाइफ ने हिसाब लिखा वो ड्रग बनी। मतलब एक सिस्टम है जा। और ये मैं थोनू तुहाडे राही ये मैं पंजाब च नहीं सारे हिंदुस्तान च सुनेहा भेजना चाहता, एक सिस्टम है जा जिहड़ा लैगिस्लेचर की गर्मियां नू खत्म कर रहा, जिहड़ा असंविधानिक तौर दे उत्ते लोकां दे 2 लख बंदियां दा चुनिया नुमाइंदा उन्हों जलील करके उहदी बांह मरोड़ के उत्ते दबाव पाउण दा यह जुर्म कर रहा है सिस्टम। भाई वह 2 लख बंदे दा नुमाइंदा जिहदा दर्जा चीफ सैकटरी वर्गा उहनूं एक थानेदार जिहड़ा नां नहीं लिखिया पता नहीं कित्थों आया उहदा बांह फड़ रहा उहदी ते उहदी बांह फड़ के कहिंदा चलो ये तिरस्कार थोनू लगता है सुखपाल खैरे का ना, ये तिरस्कार 2 लख बंदियां दा जिन्हां ने उन्हों चुनिया।
ਇਹ ਲੈਜਿਸਲੇਚਰ ਕਾਨੂੰਨ ਬਣਾਉਣ ਲਈ ਹੈ। ਇਹਦੀ ਇੰਨੀ ਦੁਰਵਰਤੋਂ ਹੋ ਚੁੱਕੀ, ਇੰਨਾ ਕੁ ਦਬਾਅ ਪੈ ਚੁੱਕਿਆ, 323 ਚੰਦਰ ਦੇ ਦਿਓ ਭਾਈ, ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਦੇ ਦਿਓ, ਸਮਝ ਨੀ, ਫਿਰ ਝੁਕਾ ਲੈਂਦੇ ਆ, ਠੀਕ ਹੈ ਕਿ ਨਹੀਂ, ਏਅਰਪੋਰਟਾਂ ਤੇ ਖੜਾ ਲੈਂਦੇ ਆ, ਉੱਥੇ ਜੁਆਇਨ ਕਰਾਉਂਦੇ ਆ, ਨਹੀਂ ਕਰਾਉਂਦੇ। ਟਾਈਮਿੰਗ ਹੁਣ ਤੁਸੀਂ ਦੇਖੋ, ਟਾਈਮਿੰਗ ਜਿਹੜੇ ਦੇ ਵਿਆਹ ਤੇ, ਨਹੀਂ ਨਹੀਂ ਨਹੀਂ, ਖਹਿਰਾ ਸਾਹਿਬ ਨੇ ਕਾਂਗਰਸ ਜੁਆਇਨ ਕੀਤੀ ਕਿ ਨਹੀਂ ਕੀਤੀ ਸੀ ਨਾ, ਠੀਕ ਹੈ। ਉਦੋਂ ਬਾਅਦ 4 FIR, ਇਹੀ ਚੀਫ ਮਿਨਿਸਟਰ ਉਦੋਂ ਕਹਿੰਦਾ ਯਾਰ ਕੋਈ ਉਹੀ ਨਹੀਂ ਹੈ, ਐਵੀਡੈਂਸ ਹੀ ਹੈ ਨਹੀਂ, ਇਹ ਤੇ ਬਦਲਾਖੋਰੀ ਹੈ। ਤੇ ਅੱਜ ਐ ਰੰਗ ਬਦਲਿਆ, ਐ ਉਲਟੇ, ਬੇਪੈਂਦੀ ਦਾ ਲੋਟਾ ਉਲਟਦਾ ਹੁੰਦਾ, ਉਹ ਪਤਾ ਨਹੀਂ ਲੱਗਦਾ ਕਿੱਧਰ ਮੁੜ ਗਈ, ਹੈਂਜੀ, ਪਰਿਸਥਿਤੀਆਂ ਬਦਲ ਗਈਆਂ, ਲੋਕ ਬਦਲ ਗਏ, ਜਿਹੜੇ ਉਦੋਂ ਕਹਿੰਦੇ ਹੁਣ ਅੰਦਰ ਤੇ ਉਹ ਕਈ ਆਂਸੂ ਪਹਾਉਂਦੇ ਆ, ਉਹਨੂੰ ਕਹਿੰਦੇ ਮਗਰ ਮੱਛਦੇ ਆਂਸੂ, ਮੈਂ ਬੋਲਣ ਦੇ, ਮੈਨੂੰ ਪੂਰੀ ਤਰ੍ਹਾਂ ਗੱਲ ਖਤਮ, ਮੇਰਾ ਕਹਿਣ ਦਾ ਮਤਲਬ, ਮੇਰਾ ਕਹਿਣ ਦਾ ਮਤਲਬ ਹੈ ਕਿ ਲੈਜਿਸਲੇਚਰ ਦੀ ਗਰਮਾ ਇਸ ਕੁਰੀਤੀਆਂ ਵਾਲੇ ਸਿਸਟਮ ਨੇ ਘਟਾਤੀ, ਕੰਪਰੋਮਾਈਜ਼ ਕਰਾਤੇ ਲੋਕ, ਜਿਹੜੇ ਸੱਚੇ ਲੋਕਾਂ ਦੀ ਆਵਾਜ਼ ਚੁੱਕਦੇ ਆ, ਉਹਨਾਂ ਤੇ ਤਲਵਾਰ ਬਣਾ ਕੇ ਦਬਾਅ ਲਟਕਾਤਾ, ਪਰਿਵਾਰਾਂ ਤੱਕ ਗੱਲ ਪਹੁੰਚ ਗਈ, ਸਮਝ ਨਹੀਂ, ਬਾਹਾਂ ਮਰੋੜੀਆਂ ਗਈਆਂ। ਤੁਹਾਨੂੰ ਲੱਗਦਾ ਹੈ ਵੀ ਲੈਜਿਸਲੇਚਰ ਦਾ ਦਰਜਾ ਇੰਨਾ ਛੋਟਾ ਹੈ ਕਿ ਕਿਸੇ 2 ਲੱਖ ਬੰਦੇ ਦੇ, ਕਿਤੇ MP ਹੈ 15 ਲੱਖ ਬੰਦੇ ਦਾ ਨੁਮਾਇੰਦਾ, ਹੈ ਉਹਨੂੰ ਤੁਸੀਂ ਜਲੀਲ ਕਰੋ, ਫਿਰ ਕਿੱਥੇ ਰਹਿ ਗਈ ਲੋਕਾਂ ਦੀ ਤਾਕਤ? ਮੈਂ ਪੁੱਛਦਾ, ਜਦੋਂ ਤੁਸੀਂ ਲੈਜਿਸਲੇਚਰ ਦੀ ਇੱਜ਼ਤ ਨਹੀਂ ਕਰ ਸਕਦੇ, ਉਹਨਾਂ ਦੀ ਇੱਜ਼ਤ ਨਹੀਂ ਕਰ ਸਕਦੇ ਜਿਹਨਾਂ ਨੇ ਕਾਨੂੰਨ ਬਣਾਇਆ, ਤੇ ਫਿਰ ਮੈਨੂੰ ਦੱਸੋ ਲੋਕਾਂ ਦੀ ਤਾਕਤ ਕਿੱਥੇ ਰਹਿ ਗਈ? ਲੋਕਾਂ ਨੇ ਤਾਕਤ ਦਿੱਤੀ ਸੀ ਵੀ ਇਹ ਤਾਕਤ ਸਾਨੂੰ ਵਾਪਸ ਆਊ, ਤੁਸੀਂ ਲੋਕਾਂ ਤੱਕ ਕਿਹੜੀ ਵਾਪਸ ਆਉਣੀ ਹੈ? ਤੁਸੀਂ ਤਾਂ ਲੋਕਾਂ ਦੇ ਚੁਣੇ ਨੁਮਾਇੰਦੇ ਕਠਪੁਤਲੀਆਂ ਬਣਾ ਲਏ, ਵੀ ਤੁਹਾਡਾ ਰਾਗ ਗਾਵੇ, ਜਿਹੜਾ ਸਰਕਾਰ ਦੇ ਹੱਕ 'ਚ ਹੈ ਉਹ ਵਧੀਆ, ਠੀਕ ਹੈ, ਜਿਹੜਾ ਸਰਕਾਰ ਦੇ ਖਿਲਾਫ਼ ਬੋਲੇ ਨਾ ਉਹਦੇ ਕੇਸ ਰਾਤਾਂ ਦੇ ਹਨੇਰਿਆਂ 'ਚ ਖਤਮ ਕਰ ਦਿਓ, ਗੋਡੇ ਲਾ ਗਿਆ, ਠੀਕ ਹੈ, ਜਿਹੜਾ ਪੰਜਾਬ ਦੇ ਖਾਤਰ ਲੜਦਾ ਹੈ ਉਹਨੂੰ ਝੂਠਾ ਟੰਗ ਦਿਓ। ਤੁਹਾਨੂੰ ਲੱਗਦਾ ਲੋਕਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ? ਇਹ ਗੱਲ ਹੋ ਗਈ ਇੱਕ, ਹੋਰ ਕੋਈ ਮੁੱਦਾ ਤੁਸੀਂ ਪੁੱਛਣਾ ਹੋ? ਸੁਖਪਾਲ ਸਿੰਘ ਕਹਿ ਰਹੇ ਨੇ, ਕਿਹਾ ਸੀ ਵੀ ਗੁਰਜੀਤ ਰਾਣਾ ਦਾ ਵੀ ਹੱਥ ਆਏ। ਦੇਖੋ ਮੇਰੀ ਗੱਲ ਨੂੰ ਸੁਣੋ, ਮੈਂ ਤੁਹਾਨੂੰ ਕਹਿੰਦਾ ਨਾ ਨਿੱਜੀ ਲੋਕਾਂ ਦੇ ਟਿੱਪਣੀ ਅੰਦਰ, ਹਾਂ ਮੈਂ ਇੰਨਾ ਜ਼ਰੂਰ ਕਹਿ ਸਕਦਾ ਵੀ ਕਈ ਲੋਕਾਂ ਨੇ ਲਾਇਸੈਂਸ ਲਿੱਤੇ ਇਸ ਸਰਕਾਰ ਤੋਂ, ਪਤਾ ਕਰੋ ਕੌਣ ਨੇ, ਸਭ ਕੁਝ ਨਿਕਲੇ, ਉਹ 100-100 ਕਰੋੜ ਦਾ ਜਦੋਂ ਲਾਇਸੈਂਸ ਲੈਂਦਾ ਨਾ ਬੰਦਾ, ਲੁਕਦਾ ਨੀ, ਉਹ RTI ਪਵਾ ਲਓ, ਮੁੱਦਾ ਭੜਕਾਇਆ ਗਿਆ। ਖੈਰ ਨਾ ਯਾਰ, ਮੁੱਦੇ ਤਾਂ ਬਹੁਤ ਇਹੋ ਜਿਹੇ ਕੱਢੇ ਜਾਂਦੇ ਆ ਜਿਹਨਾਂ ਦਾ ਸਰੋਕਾਰ ਹੀ ਨੀ ਹੁੰਦਾ ਕੋਈ। ਦੇਖੋ ਪੰਜਾਬ ਦੇ ਮੌਜੂਦਾ ਹਾਲਾਤਾਂ ਦਾ ਅਸਲੀ ਮੁੱਦਾ ਡਾਇਵਰਟ ਕਰਨ ਲਈ ਉਹ ਮੁੱਦੇ ਖੜੇ ਕੀਤੇ ਜਾਂਦੇ ਆ ਜਿਹਨਾਂ ਦਾ ਵਜੂਦ ਹੀ ਕੋਈ ਨਹੀਂ ਅੱਜ ਦੀ ਡੇਟ ਦੇ ਵਿੱਚ। ਹੁਣ SYL ਕੱਢਣੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਪਾਣੀ ਹੈ ਨਹੀਂ ਤਾਂ ਨਹਿਰ ਕਿੱਥੋਂ ਚੱਲੂ? ਮੈਨੂੰ ਕੋਈ ਸਮਝਾ ਦੇ, ਚਲੋ ਐਂ ਕਰੋ, ਐਂ ਸਮਝਾ ਦੇ ਮੈਨੂੰ ਕੋਈ, ਉਹ ਜਦ ਪਾਣੀ ਹੈ ਨਹੀਂ ਨਹਿਰ ਕਿੱਥੋਂ ਚੱਲੂ? ਮੈਨੂੰ ਸਮਝਾ ਦੇ, ਕੋਈ ਸਮਝਾ ਦੇ, ਫਿਰ ਮੈਨੂੰ ਇਹ ਸਮਝਾ ਦੇ ਵੀ ਗੈਰਤਮੰਦ ਪੰਜਾਬੀ ਜਿਹੜੇ ਆਪਣੇ ਵਤਨ ਦੀ ਮਿੱਟੀ ਨੂੰ ਮਾਂ ਸਮਝਦੇ, ਜਿਹਨਾਂ ਨੇ ਸਭ ਤੋਂ ਵੱਧ ਦੇਸ਼ ਨੂੰ ਆਜ਼ਾਦ ਕਰਾਉਣ ਨੂੰ ਬਲਿਦਾਨ ਦਿੱਤਾ, ਜਿਹੜੇ ਢਾਲ ਨੇ, ਜਿਹਨਾਂ ਗ੍ਰੀਨ ਰੈਵੋਲਿਊਸ਼ਨ, ਵਾਈਟ ਰੈਵੋਲਿਊਸ਼ਨ, ਤੁਹਾਨੂੰ ਲੱਗਦਾ ਕਿ ਆਪਣੀ ਪਛਾਣ ਖੋ ਦੇਣਗੇ? ਉਹ ਪੰਜ ਦਰਿਆਵਾਂ ਦਾ ਪੰਜ ਆਬ ਕੀ ਹੈ? ਪੰਜ ਦਰਿਆ, ਪੰਜਾਬ, ਢਾਈ ਰਹਿ ਗਏ, ਮਹਾਰਾਜਾ ਰਣਜੀਤ ਸਿੰਘ ਦਾ ਸੂਬਾ ਸੂਬੀ ਬਣਾਤੀ, ਇਹਨੇ ਬਣਾਈ, ਇਹਦੇ ਪਿੱਛੇ ਕੀ ਮਨਸ਼ਾ ਸੀ? ਠੀਕ ਹੈ, ਜਿਹੜੇ ਉਹ ਢਾਈ ਰਹਿ ਗਏ ਉਹਨਾਂ 'ਚ ਪਾਣੀ ਹੈ ਨਹੀਂ, ਤੇ ਮੈਨੂੰ ਇਹ ਦੱਸਣ ਪੰਜਾਬੀ ਭਾਵੇਂ 2% ਹੋਣ, ਉਹਨਾਂ ਦਾ ਬੋਲਬਾਲਾ 80% ਵਰਗੇ ਆਉਂਦਾ, ਇਸ ਕਰਕੇ ਦੁਨੀਆ ਕੰਬਦੀ ਹੈ। ਛੱਡਿਆ ਕੋਈ ਨਹੀਂ, ਮੱਸੇ ਰੰਗੜ ਨਹੀਂ ਛੱਡੇ, ਅਹਿਮ ਸ਼ਾਹ ਅਬਦਾਲੀ ਨਹੀਂ ਛੱਡੇ, ਤੇ ਇਹ ਕਿਹੜੇ ਬਚਣੇ? ਆ ਕੀ ਰਹੇ ਨਾ ਕੋ, ਜਿਹੜਾ ਪਿਓਰ ਹੋਊਗਾ ਉਹ ਖੜਾ ਰਹੂਗਾ। ਕਿਉਂ ਕਹਿਣਾ? ਇੱਕ ਮਿੰਟ, ਕਿਉਂ ਕਹਿਣਾ ਭਾਈ, ਕਿਉਂ ਕਹਿਣਾ? ਤੁਸੀਂ ਇਹ ਦੇਖੋ, ਕਿਸਾਨ ਅੰਦੋਲਨ ਹੋਇਆ, ਮੈਂ ਕਿੰਨੇ ਕੁ ਬੰਦੇ ਹੋਣਗੇ ਤੁਹਾਨੂੰ ਪੁੱਛਾਂ? ਤੁਹਾਨੂੰ ਤਾਂ ਕਦੇ ਪ੍ਰੈਸ ਵਾਲਿਆਂ ਤੋਂ ਪੁੱਛਦਾ ਹੀ ਨਹੀਂ ਕੋਈ,
ਕਿੰਨੇ ਕੁ ਬੰਦੇ ਹੋਣਗੇ ਉੱਥੇ ਪੰਜਾਬੀ ਜਿਹੜੇ ਬੈਠੇ ਸੀ? ਕਿੰਨੇ ਕੁ ਬੰਦੇ ਹੋਣ? 50,000 ਲੱਖ, ਠੀਕ ਹੈ, ਵਿੱਚ ਹਰਿਆਣੇ ਵਾਲੇ ਵੀ ਸੀ। ਇਹ ਇਹ ਜੁੜੇ ਹੋਏ ਬੰਦਿਆਂ ਨੂੰ ਦੇਖ ਨਹੀਂ ਸਕਦੇ, ਠੀਕ ਹੈ ਨੀ, ਵਿੱਚ ਹਰਿਆਣੇ ਵਾਲੇ ਸੀ। ਜੇ ਉਹਨਾਂ ਨੇ ਸੈਂਟਰ ਦੀਆਂ ਸਰਕਾਰ ਦੀਆਂ ਕੋਟਨੀਆਂ ਲਵਾਤੀਆਂ ਤੇ ਇੱਕ ਨੈਸ਼ਨਲ ਲਾਅ ਰਿਪੀਲ ਕਰਾ ਲਿਆ, ਤੇ ਤੁਹਾਨੂੰ ਲੱਗਦਾ ਵੀ ਆਪਣੇ ਦਰਿਆਵਾਂ ਦਾ ਪਾਣੀ ਦੇ ਦੇਣਗੇ ਉਹ? ਤੇ ਫਿਰ ਮੈਨੂੰ ਇੱਕ ਗੱਲ ਦੱਸ, ਫਿਰ ਐਵੇਂ ਕ੍ਰੈਡਿਟ ਕਾਹਦੇ ਲਈ ਖੱਟੀ ਜਾਂਦੇ ਹੋ? ਪਾਣੀ ਸਾਡਾ ਹੈਂਜੀ, ਪਾਣੀ ਸਾਡਾ, ਪੰਜਾਬ ਸਾਡਾ, ਪਾਣੀ ਹੈ ਨਹੀਂ, ਦੇਣਾ ਕਿਹਨੇ ਆ? ਫਿਰ ਗੱਲ ਨੂੰ ਸਮਝੋ, ਮੈਂ ਤਾਂ ਦੇਖੋ ਪੋਤੜੇ ਖੋਲਦਾ, ਜਿਵੇਂ ਪਿਆਜ ਦੀਆਂ ਪਰਤਾਂ ਖੁੱਲਦੀਆਂ ਨਾ, ਉੱਦਾਂ ਖੁੱਲਦਾ ਸਾਰਾ ਕੁਛ, ਸਮਝਿਆ ਨੀ? ਅਖੀਰ ਦੇ ਵਿੱਚ ਮੁੱਦਾ ਇਹ ਹੈ ਕਿ ਪੰਜਾਬ ਦੇ ਲੋਕਾਂ ਦੀ ਇਨਕਮ ਕੌਣ ਖਾ ਰਿਹਾ? ਜਿਹੜੇ ਪੈਸੇ ਪੰਜਾਬ ਦੇ ਲੋਕਾਂ ਤੇ ਲੱਗਣੇ ਸੀ ਉਹ ਕਿਉਂ ਨੀ ਲੱਗਦੇ, ਤੇ ਸਰਕਾਰ ਕਰਜ਼ਿਆਂ ਨਾਲ ਕਿਉਂ ਚੱਲਦੀ? ਇਹ ਸਾਲਾਂ ਤੋਂ ਉੱਥੇ ਖੜਾ ਨਵਜੋਤ ਸਿੰਘ ਸਿੱਧੂ, ਸਮਝ ਨੀ, ਉੱਥੇ ਖੜਾ। ਤੇ ਇਹ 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 ਵੀ ਹੋ ਸਕਦਾ ਵੀ ਜਿਹੜੇ ਹੁਣ ਇਹ ਇਵੈਂਟ ਹੋਏ ਆ ਇਹ ਦਰਾਰ ਪਾਉਣ ਲਈ ਹੋਣ, ਇੰਨੀ ਸੌਖੀਆਂ ਨੀ ਪੈਂਦੀਆਂ ਦਰਾਰਾਂ। ਇਹ ਜਦੋਂ ਪੋਤੜੇ ਖੁੱਲਦੇ ਆ ਨਾ ਲੋਕ ਸਮਝ ਜਾਂਦੇ ਆ, ਫਿਰ ਇੰਨੀਆਂ ਸੌਖੀਆਂ ਨੀ। ਹੋ ਸਕਦਾ ਘਬਰਾਹਟ ਹੋਵੇ, ਹੋ ਸਕਦਾ ਸਰਵੇ ਦੱਸਦੇ ਹੋਣ ਵੀ ਕੰਮ ਖਰਾਬ ਹੈ, ਹੋ ਸਕਦਾ ਧੁੜਕੂ ਲੱਗੀ ਹੋਵੇ। ਇਸ ਕਰਕੇ ਇਹ ਹਾਈਕਮਾਂਡ ਤੇ ਛੱਡੀਏ, ਔਰ ਇਹ ਜਿਹੜੀਆਂ ਅੰਦਰਲੀਆਂ ਸਾਜਿਸ਼ਾਂ ਨੇ ਮੈਂ ਤਾਂ ਇਹਨਾਂ ਨੂੰ ਬੇਨਕਾਬ ਕਰਦਾ। ਇਹ ਹੈਗੇ ਨੇ ਛੁਪੇ ਰੁਸਤਮ, ਛੁਪੇ ਰੁਸਤਮ, ਹਮ ਤੋਂ ਛੁਪੇ ਰੁਸਤਮ ਹੈ। ਅੰਦਰੋਂ ਹੀ ਅੰਦਰੋਂ ਕਰਨਾ ਕੁਛ ਤੇ ਫਿਰ ਦਿਖਾਉਣਾ ਕੁਛ ਹੈ ਕੁਛ। ਸਪਰੇਟਾ ਦੁੱਧ ਕਈ ਵਾਰ ਨਾ ਮਾਰਕੀਟ 'ਚ ਇਹ ਦੁੱਧ ਦੇ ਭਾਅ ਵੇਚ ਜਾਂਦੇ ਆ, ਨਹੀਂ ਵਿਕਣਾ, ਲੋਕ ਸਮਝ ਗਏ, ਲੋਕ ਅਵੇਅਰ ਹੋ ਗਏ। ਇਸ ਕਰਕੇ ਇਸ ਸਿਸਟਮ ਦੇ ਖਿਲਾਫ ਬੋਲਦਾ, ਇਸ ਅਸੀਂ ਭਾਈ ਪਾਪੀ ਨਹੀਂ ਮਾਰਨੇ, ਪਾਪ ਮਾਰ ਦੇਣਾ। ਕੈਸਾ ਸਿਸਟਮ ਸਿਰਜੀਏ, ਇਹੀ ਸਿਸਟਮ ਸਿਰਜਣ ਆਏ ਸੀ ਭਗਵੰਤ ਜੀ। ਛੋਟਾ ਭਰਾ ਮੇਰਾ, ਮੈਂ ਉਹਦੇ ਕੋਲ ਲੈ ਕੇ ਗਿਆ, ਅੱਜ ਵੀ ਮੈਂ ਉਹਨੂੰ ਸਿਸਟਮ ਦੀ ਗੱਲ ਕਰਦਾ, ਸਿਸਟਮ ਬਦਲ ਜਾਇਆ ਕਰ, ਨਹੀਂ ਬਦਲੇਗਾ, ਸਵਾਲ ਜਿੱਥੇ ਮਰਜ਼ੀ ਸਿੱਟ ਦੇ, ਜੇਲ੍ਹ ਸਿੱਟ, ਸਾਡੇ ਕੋਲ ਖੋਣ ਨੂੰ ਹੈ ਕੀ ਮਿੱਤਰਾ? ਅਕਾਊਂਟ ਬੰਦ, ਫਲਾਨਾ ਧਮਕਾਨਾ, ਜੋ ਕਰਨਾ ਕਰੋ, ਜਿੰਨੇ ਜੋ ਕਰਨਾ ਕਰੋ। ਪੰਜਾਬ ਨਾਲ ਇਸ਼ਕ ਹੈ, ਇਸ਼ਕ ਨਿਭਾ ਦਿਆ, ਗਠਜੋੜ ਤੇ ਸਾਫ਼ ਕਰ ਦਿਓ। ਇੱਕ ਪਾਸੇ ਰੰਧਾਵਾ ਕਹਿੰਦੇ ਨੇ ਅਸੀਂ ਨਹੀਂ ਕਰਨਾ, ਤੁਸੀਂ ਕਹਿੰਦੇ ਹੋ ਕਰਨਾ, ਕੀ ਪੰਜਾਬ ਕਾਂਗਰਸ ਨੂੰ ਕਲੀਅਰ ਕਰਨਾ ਚਾਹੀਦਾ, ਮੀਟਿੰਗ ਬੁਲਾ ਕੇ ਕੁਛ ਕਲੀਅਰ ਕਰਨਾ ਚਾਹੀਦਾ? ਮਿੱਤਰ ਪਿਆਰੇ, ਪੰਜਾਬ ਕਾਂਗਰਸ ਦੀ ਹਾਈਕਮਾਂਡ ਹੈ, ਜੇ ਪੈਦਾ ਆਪਣੀ ਔਕਾਤ ਭੁੱਲ ਜੇ ਨਾ ਤੇ ਕੁਚਲਿਆ ਜਾਊਗਾ। ਸ਼ਰੰਜ ਦੀ ਪਿਛਾਚ ਪਿਛੀ ਹੁੰਦੀ ਹੈ, ਦੇਖੀ ਮੈਂ ਤੈਨੂੰ ਕਿਹਾ ਨਾ, ਮੈਂ ਇੰਡੀਵਿਜੁਅਲ ਤੇ ਕਦੇ ਗੱਲ ਨਹੀਂ ਕਰਦਾ। ਸ਼ਤਰੰਜ ਦੀ ਪਿਛਾਤ ਪਿਛੀ ਹੋਵੇ ਨਾ, ਪਿਆਦਾ ਆਪਦੀ ਔਕਾਤ ਭੁੱਲ ਕੇ ਕੁਚ ਲਿਆ ਜਾਂਦਾ। ਹਾਈਕਮਾਂਡ ਫੈਸਲਾ ਕਰੇਗੀ, ਔਰ ਜੋ ਹਾਈਕਮਾਂਡ ਫੈਸਲਾ ਕਰੇਗੀ, ਨਵਜੋਤ ਸਿੰਘ ਸਿੱਧੂ ਨਾਮਕ ਇਹ ਵਰਕਰ ਕਾਂਗਰਸ ਦਾ ਔਰ ਸਿਪਾਹੀ ਉਸ ਗੱਲ ਨੂੰ ਮੰਨੇਗਾ।